ਅਸੀਂ ਡਿਸਕਸ ਕਰਾਂਗੇ ਅੱਜ ਈਅਰ ਐਨਾਟਮੀ। ਈਅਰ ਐਨਾਟਮੀ ਇਜ਼ ਇੰਪੋਰਟੈਂਟ ਕਿਉਂਕਿ ਜਦੋਂ ਅਸੀਂ ਈਅਰ ਡਿਸਆਰਡਰਸ ਪੜਾਂਗੇ ਐਗਜ਼ਾਮ ਵਾਸਤੇ ਉਸ ਟਾਈਮ ਕੁਝ ਕੁਐਸਚਨਸ ਬੜੇ ਬੇਸਿਕ ਆ ਜਾਂਦੇ ਨੇ ਐਗਜ਼ਾਮ ਦੇ ਵਿੱਚ ਕਿ ਇਵੇਂ ਦੇ ਟੌਪਿਕਸ ਹੁੰਦੇ ਆ ਜਿਹੜੇ ਪੁੱਛਦੇ ਨੇ ਜਿਹੜੇ ਰਿਲੇਟਡ ਟੂ ਐਕਸਟਰਨਲ ਈਅਰ, ਰਿਲੇਟਡ ਟੂ ਮਿਡਲ ਈਅਰ, ਰਿਲੇਟਡ ਟੂ ਇਨਰ ਈਅਰ ਹੋ ਸਕਦੇ ਨੇ। ਸੋ ਜਦੋਂ ਇਹ ਪਤਾ ਹੋਏਗਾ ਕਿ ਐਕਸਟਰਨਲ ਈਅਰ ਦੀ ਐਨਾਟਮੀ ਕੀ ਹੈਗੀ ਆ, ਮਿਡਲ ਈਅਰ ਦੀ ਕੀ ਆ, ਇਨਰ ਈਅਰ ਦੀ ਕੀ ਆ, ਓਨਲੀ ਦੈਨ ਸਾਰੇ ਡਿਸਆਰਡਰਸ ਨੂੰ ਅੰਡਰਸਟੈਂਡ ਕਰਨਾ ਈਜ਼ੀ ਹੋ ਜਾਂਦਾ ਹੈ। ਸੋ ਬੜਾ ਹੀ ਕੁਇਕ ਰਿਵਿਊ ਦਵਾਂਗੀ ਮੈਂ ਇਸ ਕਲਾਸ ਦੇ ਵਿੱਚ, ਬਹੁਤ ਹੀ ਸ਼ਾਰਟ ਐਂਡ ਕੁਇਕ ਰਿਵਿਊ ਜਿਹਦੇ ਵਿੱਚ ਤੁਹਾਨੂੰ ਇਹ ਸਮਝ ਆਏਗਾ ਕਿ ਜਿਹੜਾ ਐਗਜ਼ਾਮ ਆ ਉਹਨੂੰ ਤੁਸੀਂ ਉਹਦੇ ਵਿੱਚ ਜਿਹੜੇ ਡਿਸਆਰਡਰਸ ਨੇ ਉਹਨਾਂ ਨੂੰ ਕਿਵੇਂ ਲਰਨ ਕਰ ਸਕਦੇ ਹਾਂ ਅਸੀਂ, ਐਂਡ ਹਾਊ ਕੈਨ ਯੂ ਸਟੱਡੀ, ਹਾਊ ਕੈਨ ਯੂ ਅੰਡਰਸਟੈਂਡ ਕਿ ਕਿਸ ਤਰੀਕੇ ਨਾਲ ਦੇ ਕਿਸ ਤਰੀਕੇ ਦੇ ਕੁਐਸਚਨਸ ਆਪਾਂ ਨੂੰ ਆਉਂਦੇ ਨੇ ਐਗਜ਼ਾਮ ਦੇ ਵਿੱਚ। ਸੋ I will discuss the first point. Later on tomorrow. So I will discuss the first point. The ear has three main parts. Ear ਦੇ ਤਿੰਨ main parts ਨੇ. First external ear ਆ, middle ear ਆ, inner ear ਆ, and external ear ਬਾਰੇ ਗੱਲ ਕਰਾਂਗੇ ਕਿ external ear ਦੇ ਕਿਹੜੇ-ਕਿਹੜੇ parts ਨੇ। external ear ਦੀ first part is pinna, ਜਿਹਨੂੰ ਅਸੀਂ auricle ਕਹਿੰਦੇ ਆ। It is the visible part of the ear which you can see this part. So it collects sound waves ਨੂੰ ਇਹ collect ਕਰਦਾ ਆ and direct them into the ear canal. Ear ਦਾ ਇੱਕ external part ਹੈ and another part is the internal part, ਔਰ ਉਹਦੇ in between ਜਿਹੜੀ ear canal ਹੁੰਦੀ ਆ, ਜਿਹੜਾ ਤੁਹਾਡਾ ਪਿੰਨਾ ਆ ਜਿਹੜਾ ਹਿਊਮਨਸ ਦਾ, ਉਹ ਸਾਊਂਡ ਨੂੰ ਕਲੈਕਟ ਕਰਕੇ, ਸਾਊਂਡ ਵੇਵਸ ਨੂੰ ਕਲੈਕਟ ਕਰਕੇ ਉਹਨਾਂ ਨੂੰ ਜਿਹੜਾ ਆ ਈਅਰ ਕੈਨਾਲ ਜਿਹੜਾ ਉਹਦੇ ਵੱਲ ਡਾਇਰੈਕਟ ਕਰਦਾ ਆ, ਉਸ ਸਾਈਡ ਨੂੰ ਉਹ ਭੇਜਦਾ ਆ। ਸੋ ਦੈਟ and this is important part. Pinna is the auricle ਜਿਹਨੂੰ ਕਿਹਾ ਜਾਂਦਾ। this is the important part. This is the first part of the external ear. second part ਦੀ ਜੋ ਆਪਾਂ ਗੱਲ ਕਰੀਏ ਜਿਹਨੂੰ ਮੀਟਸ ਕਿਹਾ ਜਾਂਦਾ ਆ, this is external auditory canal. ਜਿਹੜੀ ਕੈਨਾਲ ਦੀ ਅਸੀਂ ਗੱਲ ਕਰ ਰਹੇ ਸੀ, ਇਹ ਕੈਰੀ ਕਰਦੀ ਆ ਸਾਊਂਡ ਵੇਵਸ ਨੂੰ ਈਅਰ ਡਰਮ ਦੇ ਵਿੱਚ। that means first part ਜਿਹੜਾ external ear ਦਾ ਉਹ outer part ਹੈ ਜਿਹਨੂੰ ਪਿੰਨਾ ਕਿਹਾ ਜਾਂਦਾ ਆ। second part external auditory canal ਆ ਜਿਹੜੀ ਕਿ ਕੈਰੀ ਕਰਦੀ ਆ ਪਿੰਨਾ ਤੋਂ ਜਿਹੜੀਆਂ ਸਾਊਂਡ ਵੇਵਸ ਆਉਂਦੀਆਂ ਉਹਨਾਂ ਨੂੰ ਕੈਰੀ ਕਰਦੀ ਆ ਔਰ ਉਹਨਾਂ ਨੂੰ ਇੰਟਰਨਲ ਸਾਈਡ ਲੈ ਕੇ ਜਾਂਦੀ ਆ, ਮੀਨਸ ਈਅਰ ਡਰਮ ਵੱਲ ਲੈ ਕੇ ਜਾਂਦੀ ਆ। ਇਟ ਕੰਟੇਨਸ ਸੈਰੋਮੋਜੇਨਸ ਗਲੈਂਡਸ। ਠੀਕ ਹੈ, ਇਹਦੇ ਵਿੱਚ ਕੀ ਹੈ ਕਿ ਇਹ ਸੈਰੋਮਨ ਜਿਹੜਾ ਹੁੰਦਾ ਆ, ਇਹ ਦਿਸ ਇਜ਼ ਅ ਵੈਕਸ, ਈਅਰ ਵੈਕਸ ਜਿਹੜੀ ਕਲੈਕਟ ਹੁੰਦੀ ਆ, ਇਹ ਤੁਹਾਡੇ ਆਡਿਟਰੀ ਕੈਨਾਲ ਦੇ ਵਿੱਚ ਹੁੰਦੀ ਆ। ਕਲੀਨ ਕਰਦੇ ਨਾ ਉਹਨੂੰ ਈਅਰ ਬਡਸ ਦੇ ਨਾਲ। So that is a cerumen. Cerumen means wax ਜਿਹੜੀ ਆ, ਇੱਥੇ ਇਹ ਗਲੈਂਡ ਹੁੰਦੇ ਨੇ ਜਿਹੜੇ ਵੈਕਸ ਨੂੰ ਪ੍ਰੋਡਿਊਸ ਕਰਦੇ ਆ, ਸੋ ਦੈਟ ਕਿ ਜਿਹੜਾ ਇੰਟਰਨਲ ਈਅਰ ਆ ਤੁਹਾਡਾ, ਉਹਦੇ ਵਿੱਚ ਜਿਹੜੇ ਆਊਟਰ ਸਾਈਡ ਤੋਂ ਜਿਹੜੇ ਡਸਟ ਜਾਂ ਕੋਈ ਇਨਸੈਕਟਸ ਨੇ ਉਹ ਉੱਥੇ ਹੀ ਟਰੈਪ ਹੋ ਜਾਣ ਉਸ ਵੈਕਸ ਦੇ ਵਿੱਚ, ਔਰ ਉਹ ਇੰਟਰਨਲ ਈਅਰ ਦੇ ਵਿੱਚ ਨਾ ਜਾਣ, ਮੀਨਸ ਕਿ ਉਹ ਈਅਰ ਡਰਮ ਚ ਨਾ ਜਾਣ, ਕੋਈ ਇਨਫੈਕਸ਼ਨ ਕਾਜ਼ ਨਾ ਕਰਨ। ਟਿੰਪੈਨਿਕ ਮੈਂਬਰੇਨਸ ਜਿਹੜੀਆਂ ਜਿਹਨੂੰ ਆਪਾਂ ਈਅਰ ਡਰਮ ਕਹਿੰਦੇ ਆ, ਥਿਨ ਮੈਂਬਰੇਨ ਆ ਬਿਟਵੀਨ ਐਕਸਟਰਨਲ ਤੇ ਮਿਡਲ ਈਅਰ ਦੇ ਵਿੱਚ। ਇਹ ਇਟ ਵਾਈਬ੍ਰੇਟਸ ਵੈਨ ਸਟਰਕ ਬਾय ਸਾਊਂਡ ਵੇਵਸ। ਐਂਡ ਮੋਸਟ ਇੰਪੋਰਟੈਂਟਲੀ ਇਹ ਤਿੰਨੋਂ ਪਾਰਟਸ ਜਿਹੜੇ ਨੇ ਤੁਹਾਨੂੰ ਪਤਾ ਹੋਣੇ ਚਾਹੀਦੇ ਨੇ ਕਿ ਪਿੰਨਾ, ਐਕਸਟਰਨਲ ਆਡਿਟਰੀ ਕੈਨਾਲ ਐਂਡ ਟਿੰਪੈਨਿਕ ਮੈਂਬਰੇਨ, ਜਿਹਨੂੰ ਟਿੰਪੈਨਿਕ ਮੈਂਬਰੇਨ ਈਅਰ ਡਰਮ ਸੇਮ ਹੈ, ਪਿੰਨਾ ਔਰੀਕਲ ਸੇਮ ਹੈ, ਮੀਟਸ ਐਂਡ ਐਕਸਟਰਨਲ ਆਡਿਟਰੀ ਕੈਨਾਲ ਸੇਮ ਹੈ। ਜਿਹੜਾ ਸਾਡਾ ਈਅਰ ਡਰਮ ਆ, ਇਹ ਕੀ ਕਰਦਾ, ਦਿਸ ਇਜ਼ ਅ ਮੈਂਬਰੇਨ ਬਿਟਵੀਨ ਐਕਸਟਰਨਲ ਐਂਡ ਮਿਡਲ ਈਅਰ। ਫॉर ਐਗਜ਼ਾਮਪਲ ਜਿਵੇਂ ਕਿ ਇੱਕ ਥਿਨ ਮੈਂਬਰੇਨ ਆ, ਇਸ ਸਾਈਡ ਇਹਦੇ ਇੰਟਰਨਲ ਮਿਡਲ ਈਅਰ ਆ, ਇਸ ਸਾਈਡ ਇਹਦੇ ਐਕਸਟਰਨਲ ਈਅਰ ਆ। ਇਹਨਾਂ ਦੇ ਵਿੱਚ ਵਾਲੀ ਜਿਹੜਾ ਪਾਰਟ ਹੈ ਉਹਨੂੰ ਈਅਰ ਡਰਮ ਕਿਹਾ ਜਾਂਦਾ ਹੈ, ਜੋ ਕਿ ਟਿੰਪੈਨਿਕ ਮੈਂਬਰੇਨ ਹੁੰਦੀ ਹੈ। ਔਰ ਦੇਖੋ ਐਗਜ਼ਾਮ 'ਚ ਸਾਨੂੰ ਕਿਸ ਤਰ੍ਹਾਂ ਦੇ ਕੁਐਸਚਨ ਆਉਂਦੇ ਨੇ, ਚਾਹੇ ਉਹ ਐਨਕਲੈਕਸ ਦਾ ਐਗਜ਼ਾਮ ਹੈ ਜਾਂ ਕੋਈ ਵੀ ਨਰਸਿੰਗ ਦਾ ਐਗਜ਼ਾਮ ਹੈ, ਕੁਐਸਚਨ ਜਿਹੜੇ ਆ ਉਹ ਈਅਰ ਇੰਪੈਕਸ਼ਨ ਤੇ ਆ ਸਕਦੇ ਨੇ, ਕੰਡਕਟਿਵ ਹੀਅਰ ਲॉस ਤੇ ਆਉਂਦੇ ਨੇ। ਸੋ ਨਰਸ ਮਸਟ ਇਰੀਗੇਟ with warm water, not cold water. ਠੀਕ ਹੈ, ਕੋਲਡ ਵਾਟਰ ਕੀ ਕਰਦਾ, ਡਿਜ਼ਨੈਸ, ਵਰਟੀਗੋ ਜਿਹੜਾ ਆ ਕਾਜ਼ ਕਰਦਾ ਆ ਡਿਊ ਟੂ ਵੈਸਟਿਬੂਲਰ ਸਟਿਮੂਲੇਸ਼ਨ। ਸੋ ਇੱਕ ਆਈਡੀਆ, ਇੱਕ ਹਿੰਟ ਮੈਂ ਦੇ ਰਹੀ ਹਾਂ ਤੁਹਾਨੂੰ ਕਿ ਤੁਹਾਨੂੰ ਜੇ ਇਸ ਦੇ ਰਿਲੇਟਡ ਕੋਈ ਵੀ ਕੁਐਸਚਨ ਆਉਂਦਾ, ਸੋ ਮੋਸਟਲੀ ਸਾਨੂੰ ਅਗਰ ਐਕਸਟਰਨਲ ਈਅਰ ਦੇ ਰਿਲੇਟਡ ਕੁਐਸਚਨ ਪੁੱਛਿਆ ਜਾਂਦਾ ਐਗਜ਼ਾਮ ਦੇ ਵਿੱਚ, that is related to the ear wax impaction, conductive hear loss. These are the points.
if there will be earwax impaction हो जाएगी तो that can cause conductive hearing loss and during this अगर irrigate किया जा रहा है या ear ਨੂੰ ਤੇ cold water ਲਿਖਿਆ ਹੋਇਆ ਹੈ ਤਾਂ do not select that option, you have to select the warm water because cold water ਜਿਹੜਾ dizziness vertigo cause ਕਰਦਾ ਹੈ। ठीक है, this is important point। next point ਤੇ ਮੈਂ ਆ ਰਹੀ ਹਾਂ ਜੋ ਕਿ ਜਿਹਨੂੰ middle ear ਕਿਹਾ ਜਾਂਦਾ ਹੈ। middle ear ਕੀ ਕਰਦਾ ਹੈ, air filled cavity behind the eardrum, ईयर ड्रम ਦੇ ਬਿਹਾਈਂਡ ਇੱਕ 에ਅਰ ਫਿਲਡ ਜਿਹੜੀ ਇਹ ਕੈਵਿਟੀ ਉਹਨੂੰ ਮਿਡਲ ਈਅਰ ਕਿਹਾ ਜਾਂਦਾ ਆ। ਇਹਦੇ ਵਿੱਚ ਟਾਈਨੀ ਬੋਨਸ ਨੇ, ਛੋਟੇ ਛੋਟੇ ਬੋਨਸ ਹੁੰਦੀਆਂ ਨੇ, ਠੀਕ ਹੈ, ਜਿਨ੍ਹਾਂ ਨੂੰ ਅਸੀਂ ਕਿਹਾ ਜਾਂਦਾ ऑसिकल्स। अगर ऑसिकल्स वर्ड आ जाए तो कंफ्यूज नहीं होना कि ऑसिकल्स पता नहीं केड़ा पार्ट ने, सो यू हैव टू अंडरस्टैंड कि ऑसिकल्स की हुंदे ने। ਨੈਕਸਟ ਇਜ਼ ਦ ਇਹਦੇ ਵਿੱਚ ਇਹ ਇੰਪੋਰਟੈਂਟ ਆ ਕਿ ਜਿਹੜੀਆਂ ਟਾਈਨੀ ਬੋਨਸ ਨੇ ਉਹਨਾਂ ਦੇ ਨਾਮ ਕੀ ਨੇ, ਠੀਕ ਹੈ, ਜਿਹਨੂੰ ਹੈਮਰ ਕਿਹਾ ਜਾਂਦਾ, ਮੈਲਿਅਸ, ਠੀਕ ਹੈ, ਇਨਕਸ ਜਿਹਨੂੰ ਐਨਵਿਲ ਕਿਹਾ ਜਾਂਦਾ ਹੈ, ਐਂਡ ਸਟੇਪਸ which is also known as stirrup। Stapes is the smallest bone in the body, always remember stapes ਇੱਕ smallest bone ਆ human body ਦੀ। ਇਹਦਾ ਮਿਡਲ ਈਅਰ ਦਾ ਫੰਕਸ਼ਨ ਕੀ ਹੈਗਾ ਆ, ਇਹ ਟ੍ਰਾਂਸਮਿਟ ਕਰਦਾ ਆ ਐਂਡ ਐਂਪਲੀਫਾਈ ਕਰਦਾ ਆ ਸਾਊਂਡ ਵਾਈਬ੍ਰੇਸ਼ਨਸ ਨੂੰ ਫਰੋਮ ਈਅਰਡਰਮ ਓਵਲ ਟੂ ਓਵਲ ਵਿੰਡੋ, ਮੀਨਸ ਇਨਰ ਈਅਰ ਦੇ ਵਿੱਚ। ਸੋ ਮਿਡਲ ਈਅਰ ਜਿਹੜਾ ਆ ਉਹ ਬਾਹਰੋਂ ਆਉਣ ਵਾਲੀਆਂ ਸਾਊਂਡਸ ਜਿਹੜੀਆਂ ਨੇ ਉਹਨਾਂ ਨੂੰ ਕੈਚ ਕਰਦਾ ਆ, ਠੀਕ ਹੈ, ਔਰ ਉਹਨਾਂ ਨੂੰ ਐਂਪਲੀਫਾਈ ਕਰਕੇ ਉਹਨਾਂ ਨੂੰ ਟ੍ਰਾਂਸਮਿਟ ਕਰਦਾ ਆ ਅੱਗੇ ਓਵਲ ਵਿੰਡੋ ਨੂੰ, ਮੀਨਸ ਇਨਰ ਈਅਰ ਨੂੰ। अगर साउंड्स बहुत ज्यादा हाई ने या लो ने सो ਉਹਦੇ ਅਕੋਰਡਿੰਗ ਉਹਨਾਂ ਨੂੰ ਉਹ ਐਂਪਲੀਫਾਈ ਕਰ ਲੈਂਦਾ ਹੈ। ਅਸਟੇਸ਼ੀਅਨ ਟਿਊਬ ਕੀ ਹੁੰਦੀ ਹੈ, ਜਿਹਨੂੰ ਅਸੀਂ ਕਹਿੰਦੇ ਆ ਮਿਡਲ ਈਅਰ ਦਾ ਹੀ ਇੱਕ ਪਾਰਟ ਹੈ। ਇਹ ਵੀ ਕੁਐਸਚਨ ਆਇਆ ਸੀਗਾ ਔਰ ਉਹਦੇ ਵਿੱਚ ਉਹਨਾਂ ਨੇ ਜੋ ਕੁਐਸਚਨ ਸੀਗਾ ਉਹ ਇਸ ਤਰੀਕੇ ਦਾ ਸੀਗਾ ਕਿ ਅਸਟੇਸ਼ੀਅਨ ਟਿਊਬ ਜਿਹੜੀ ਆ ਉਹਦੇ ਜੋ ਸੀ ਡਿਸਆਰਡਰ ਸੀਗਾ ਐਂਡ ਅੱਗੇ ਲਿਖਿਆ ਹੋਇਆ ਸੀਗਾ point ਜਿਹੜਾ ਸੀ ਉਹ ਲਿਖਿਆ ਸੀ external ear, internal ear। so if you do not know ਕਿ ਔਸਟੇਸ਼ੀਅਨ ਟਿਊਬ ਜਿਹੜੀ ਆ ਉਹ ਮਿਡਲ ਈਅਰ ਦਾ ਪਾਰਟ ਆ then ਤੁਸੀਂ ਕੁਐਸਚਨ ਨੂੰ ਅਟੈਂਪਟ ਕਰਨ ਚ ਤੁਹਾਡੇ ਲਈ ਡਿਫਿਕਲਟੀ ਹੋ ਸਕਦੀ ਹੈ। ਸੋ ਬੇਸਿਕ ਪੁਆਇੰਟਸ ਜਿਹੜੇ ਨੇ ਉਹ ਤੁਹਾਨੂੰ ਈਜ਼ੀਲੀ ਪਤਾ ਸਮਝ ਵੀ ਆ ਜਾਂਦੇ ਆ ਔਰ ਲਰਨ ਕਰਨੇ ਵੀ ਈਜ਼ੀ ਆ ਔਰ ਪੜ੍ਹਨੇ ਜ਼ਰੂਰ ਹੈ। ਐਵੇਂ ਨਹੀਂ ਹੈ ਕਿ ਇਫ ਯੂ ਆਰ ਪ੍ਰੀਪੇਅਰਿੰਗ ਫॉर ਐਨਕਲੇਵਸ ਤੇ ਤੁਸੀਂ ਬੇਸਿਕਸ ਨੂੰ ਛੱਡ ਕੇ ਪਹਿਲਾਂ ਹੀ ਜੰਪ ਕਰੋਗੇ ਸਾਰੇ ਡਿਸਆਰਡਰਸ ਤੇ। ਫਸਟ ਆਫ ਆਲ ਤੁਹਾਨੂੰ ਬੇਸਿਕਸ ਪਤਾ ਹੋਣੇ ਚਾਹੀਦੇ ਆ। if you're preparing for other competitive papers then you should know these basics ਉੱਥੇ ਤਾਂ ਮੋਸਟ ਇੰਪੋਰਟੈਂਟ ਹੈਗੇ ਹੀ ਆ। ਸੋ ਕਿਸੇ ਵੀ ਐਗਜ਼ਾਮ ਦੀ ਪ੍ਰੀਪਰੇਸ਼ਨ ਕਰ ਰਹੇ ਹਾਂ ਅਸੀਂ ਤਾਂ ਸਾਡੇ ਲਈ ਬੇਸਿਕਸ ਜਿਹੜੇ ਨੇ ਉਹ ਇੰਪੋਰਟੈਂਟ ਨੇ, ਸਾਨੂੰ ਛੋਟੇ ਛੋਟੇ ਪੁਆਇੰਟਸ ਪਤਾ ਹੋਣੇ ਚਾਹੀਦੇ ਨੇ। ਰੈਸਟ ਜਿਹੜੀ ਤੁਹਾਡੀ ਰੌਸ ਐਂਡ ਵਿਲਸਨ ਦੀ ਐਨਾਟਮੀ ਫਿਜ਼ੀਓਲੋਜੀ ਦੀ ਬੁੱਕ ਆ ਦੈਟਸ ਵੈਰੀ ਗੁੱਡ, ਉਹਨੂੰ ਤੁਸੀਂ ਬਹੁਤ ਅੱਛੇ ਤਰੀਕੇ ਦੇ ਨਾਲ ਸਟੱਡੀ ਕਰੋ ਤਾਂ ਕਿ ਸਾਰੇ ਪੁਆਇੰਟਸ ਕਲੀਅਰ ਹੋ ਜਾਣ। ਸੋ ਉਹਨਾਂ ਦਾ ਕਰੈਕਸ ਮੈਂ ਡਿਸਕਸ ਕਰ ਰਹੀ ਹਾਂ। ਔਸਟੇਸ਼ੀਅਨ ਟਿਊਬ ਕੀ ਕਰਦੀ ਆ, Eustachian tube will connect middle ear to the nasopharynx. Nasopharynx, this is the nasal part, back side of the nose, that is the nasopharynx, and it connect middle ear to the nasopharynx, Eustachian tube. This is auditory tube also. ਇਹ equalize ਕਰਦੀ ਹੈ ਪ੍ਰੈਸ਼ਰ ਨੂੰ ਦੋਨਾਂ ਸਾਈਡਸ ਤੇ on the both sides of tympanic membrane which is important for hearing। ਜਿਵੇਂ ਕਿ ਅਸੀਂ ਗੱਲ ਕੀਤੀ ਸੀ tympanic membrane ਇੱਕ ਲੇਅਰ ਆ, ਸੈਂਟਰ ਲੇਅਰ ਆ, ਉਹਦੇ ਆਊਟਸਾਈਡ ਐਕਸਟਰਨਲ ਈਅਰ ਹੈ, ਇਸ ਸਾਈਡ ਜਿਹੜਾ ਉਹਦਾ ਮਿਡਲ ਈਅਰ ਆ। ਸੋ ਇਹਨਾਂ ਦੋਨਾਂ ਨੂੰ ਬੈਲੈਂਸ ਕਰਦੀ ਆ and important for hearing and this is the important part of Eustachian tube। Anklex ਤੁਹਾਨੂੰ ਕੀ ਪੁੱਛਦਾ ਹੈ, Eustachian tube is shorter and more horizontal in children। this is important, ਇਸ ਤੇ ਕੁਐਸਚਨਸ ਬਹੁਤ ਆਉਂਦੇ ਨੇ। ਜਿਹੜੀ Eustachian tube ਹੁੰਦੀ ਆ ਇਹ ਸ਼ਾਰਟ ਹੁੰਦੀ ਆ ਐਂਡ ਹੌਰੀਜ਼ੌਂਟਲ ਹੁੰਦੀ ਹੈ ਚਿਲਡਰਨ ਦੇ ਵਿੱਚ, ਜਿਹਦੇ ਕਰਕੇ ਓਟਾਈਟਿਸ ਮੀਡੀਆ ਦੇ ਚਾਂਸਸ ਜਿਹੜੇ ਨੇ, ਜਿਹਨੂੰ ਮਿਡਲ ਈਅਰ ਇਨਫੈਕਸ਼ਨ ਕਿਹਾ ਜਾਂਦਾ ਬੱਚਿਆਂ ਦੇ ਵਿੱਚ, ਉਹ ਬਹੁਤ ਜ਼ਿਆਦਾ ਇਨਕਰੀਜ਼ ਹੋ ਜਾਂਦੇ ਆ। ਸੋ ਬਿਕੋਜ਼ ਜਿਹੜੀ ਔਸਟੇਸ਼ਨ ਟਿਊਬ ਆ ਉਹ ਚਿਲਡਰਨ ਦੇ ਵਿੱਚ, ਬੱਚਿਆਂ ਦੇ ਵਿੱਚ ਜਿਹੜੀ ਆ ਉਹ ਛੋਟੀ ਹੁੰਦੀ ਆ, ਉਹਦਾ ਸਾਈਜ਼ ਸਮਾਲ ਹੁੰਦਾ ਆ, ਇਸ ਲਈ ਓਟਾਈਟਿਸ ਮੀਡੀਆ ਮਤਲਬ ਮਿਡਲ ਈਅਰ ਇਨਫੈਕਸ਼ਨ ਦੇ ਚਾਂਸਸ ਹਾਈ ਹੁੰਦੇ ਨੇ। ਸੋ ਨਰਸ what she should do, encourage breastfeeding, she should encourage mother to do the breastfeeding, upright feeding होनी चाहिए, avoid bottle propping to prevent ear infections in infants। so exclusive breastfeeding ਦੀ ਜਿਹੜੀ ਐਜੂਕੇਸ਼ਨ ਆ ਉਹ ਅਸੀਂ ਮਦਰਸ ਨੂੰ ਦੇਣੀ ਆ ਕਿ ਵੈਸੇ ਵੀ ਇਟ ਇਜ਼ ਗੁੱਡ ਫॉर द ਹੈਲਥ ਆਫ द ਬੇਬੀ ਐਂਡ ਅਗਰ ਈਅਰ ਇਨਫੈਕਸ਼ਨ ਦੀ ਗੱਲ ਕਰੀਏ ਉਹਦੇ ਲਈ ਵੀ upright
ਪੋਜੀਸ਼ਨ 'ਚ ਅਸੀਂ ਫੀਡਿੰਗ ਦੇਣੀ ਆ ਬੇਬੀ ਨੂੰ, ਮਦਰ ਨੂੰ ਇਹੀ ਅਸੀਂ ਗਾਈਡ ਕਰਨਾ ਹੈ, ਬ੍ਰੈਸਟ ਫੀਡਿੰਗ ਕਹਿਣੀ ਆ, ਔਰ ਜਿਹੜੀ ਬੋਟਲ ਫੀਡ ਆ ਉਹ ਨਹੀਂ ਦੇਣੀ, ਕਿਉਂਕਿ ਉਹਦੇ ਨਾਲ ਈਅਰ ਇਨਫੈਕਸ਼ਨ ਜਿਹੜਾ ਇਨਫੈਂਟਸ 'ਚ ਬਹੁਤ ਜ਼ਿਆਦਾ ਵੱਧ ਜਾਂਦਾ ਆ। ਨੈਕਸਟ ਗੱਲ ਕਰਾਂਗੇ ਇਨਰ ਈਅਰ ਕੀ ਹੁੰਦਾ ਆ। ਇਨਰ ਈਅਰ ਜਿਹਨੂੰ ਲੈਬਿਰਿੰਥ ਕਿਹਾ ਜਾਂਦਾ ਆ, ਇਹਦੇ ਵਿੱਚ ਬੋਨੀ ਲੈਬਿਰਿੰਥ ਹੁੰਦਾ ਆ ਫਿਲਡ ਵਿਦ ਪੈਰੀਲਿੰਫ ਐਂਡ ਮੈਂਬਰੇਨੀਅਸ ਲੈਬਿਰਿੰਥ ਫਿਲਡ ਵਿਦ ਐਂਡੋਲਿੰਫ। ਸੋ ਇਨਰ ਈਅਰ ਜਿਹੜਾ ਆ ਇਹਦੇ ਪਾਰਟਸ ਨੇ ਕੋਕਲੀਆ, ਵੈਸਟੀਬਿਊਲ, ਸੈਮੀ ਸਰਕੂਲਰ ਕੈਨਾਲ। These are the three most important parts which you should know. ਕੋਕਲੀਆ ਦਾ ਕੀ ਫੰਕਸ਼ਨ ਹੈ? ਸਪਾਇਰਲ ਸ਼ੇਪਡ ਹੁੰਦਾ ਕੋਕਲੀਆ, ਔਰ ਇਹ ਹੀਅਰਿੰਗ 'ਚ ਹੈਲਪ ਕਰਦਾ ਆ। ਇਹਦੇ ਵਿੱਚ ਆਰਗਨ ਆਫ ਕੋਟਾਈ ਹੁੰਦਾ ਜਿਹਨੂੰ ਕਿਹਾ ਜਾਂਦਾ ਸੈਂਸਰੀ ਰਿਸੈਪਟਰਸ ਫॉर ਹੀਅਰਿੰਗ। ਦੈਟ ਮੀਨਸ ਕੋਕਲੀਆ ਜਿਹੜਾ ਆ ਦਿਸ ਇਜ਼ ਇੰਪੋਰਟੈਂਟ ਕਿ ਇਹ ਹੀਅਰਿੰਗ ਲਈ ਹੈਲਪ ਕਰਦਾ। ਇਨਰ ਈਅਰ ਜਿਹੜਾ ਉਹਦਾ ਜਿਹੜਾ ਫਸਟ ਪਾਰਟ ਹੈ ਜਿਹਨੂੰ ਕੋਕਲੀਆ ਕਿਹਾ ਜਾਂਦਾ ਆ। ਵੈਸਟੀਬਿਊਲ, ਦਿਸ ਇਜ਼ ਡੂਇੰਗ ਦ ਬੈਲੈਂਸ। ਇਹਦੇ ਵਿੱਚ ਆਰਟੀਕਲ ਐਂਡ ਸੈਕਿਊਲ ਹੁੰਦੇ ਨੇ ਜਿਹੜੇ ਕਿ ਪੋਜੀਸ਼ਨ, ਲੀਨੀਅਰ ਮੂਵਮੈਂਟ ਤੇ ਗ੍ਰੈਵਿਟੀ 'ਚ ਜਿਹੜੇ ਨੇ ਉਹਨਾਂ ਨੂੰ ਇਹ ਬੈਲੈਂਸ ਕਰਦੇ ਨੇ। ਇਨਰ ਈਅਰ ਦਾ ਵੈਸਟੀਬਿਊਲ ਪਾਰਟ। ਸੈਮੀ ਸਰਕੂਲਰ ਕੈਨਾਲ ਕੀ ਕਰਦੀ ਹੈ? ਇਟ ਇਟ ਇਜ਼ ਐਕਚੁਅਲੀ ਮੇਨਟੇਨਿੰਗ ਦਾ ਇਕੁਇਲਿਬ੍ਰੀਅਮ। ਹੈਡ ਮੂਵਮੈਂਟਸ, ਰੋਟੇਸ਼ਨ ਜਿਹੜੀਆਂ ਨੇ ਹੋ ਰਹੀਆਂ ਨੇ ਉਹਨਾਂ ਨੂੰ ਇਹ ਬੈਲੈਂਸ ਕਰਦੀ ਹੈ। ਸੋ ਐਗਜ਼ਾਮ ਕੀ ਪੁੱਛਦਾ ਹੈ? ਐਗਜ਼ਾਮ ਦੇ ਵਿੱਚ ਐਨਕਲੈਕਸ ਅਲਰਟ ਦੀ ਜੇ ਅਸੀਂ ਗੱਲ ਕਰੀਏ, ਐਗਜ਼ਾਮ ਵਿਲ ਆਸਕ ਕੋਕਲੀਅਰ ਡੈਮੇਜ ਜੋ ਕਿ ਸੈਂਸਰੀ ਨਿਊਰਲ ਹੀਅਰਿੰਗ ਲਾਸ ਹੁੰਦਾ ਕਾਜ਼ ਕਰ ਦਿੰਦਾ ਆ ਅਗਰ ਕੋਕਲੀਅਰ ਡੈਮੇਜ ਹੋ ਜੇ। ਵੈਸਟੀਬੂਲਰ ਡਿਸਫੰਕਸ਼ਨ ਹੋ ਜਾਏ then there will be vertigo and ਜਿਹਨੂੰ Meniere's disease ਕਿਹਾ ਜਾਂਦਾ, ਇੰਬੈਲੈਂਸ ਇਸ਼ੂਜ਼ ਹੋ ਜਾਂਦੇ ਨੇ। ਐਂਡ ਓਟੋਟੌਕਸਿਕ ਡਰੱਗਸ ਜਿਵੇਂ ਅਮਾਈਨੋਗਲਾਈਕੋਸਾਈਡ, ਜ਼ੈਲੂਬ, ਡਾਇਰੇਟਿਕਸ, ਐਸਪਿਰਿਨ, ਕੀਮੋਥੈਰੇਪੀ ਡਰੱਗਸ ਨੇ, they can cause damage to cochlea ਜਿਹਦੇ ਕਰਕੇ ਹੀਅਰਿੰਗ ਲਾਸ ਹੋ ਜਾਂਦਾ ਹੈ ਜਾਂ ਟੈਨਾਈਟਿਸ ਹੁੰਦਾ, ਲਾਈਕ ਸਮ ਰਿੰਗਿੰਗ ਹੁੰਦੀ ਹੈ ਈਅਰਸ ਦੇ ਵਿੱਚ। ਸੋ ਕ੍ਰੇਨੀਅਲ ਨਰਵਸ ਦਾ ਕੀ ਕਨੈਕਸ਼ਨ ਹੈਗਾ? ਕ੍ਰੇਨੀਅਲ ਨਰਵ 8th cranial nerve ਜਿਹੜੀ ਆ ਵੈਸਟੀਬਿਊਲੋ ਕੋਕਲੀਅਰ ਨਰਵ ਹੁੰਦੀ ਆ। ਦਿਸ ਇਜ਼ ਦ ਕਨੈਕਸ਼ਨ। ਐਂਡ ਕੋਕਲੀਅਰ ਬ੍ਰਾਂਚ ਜਿਹੜੀ ਆ cranial nerves ਦੀ cochlear branch ਜਿਹੜੀ ਆ that is important and responsible for hearing. vestibular branch ਜਿਹੜੀ ਆ ਉਹ balance ਨੂੰ maintain ਕਰਦੀ ਆ। summary ਦੇ ਵਿੱਚ ਅਸੀਂ I will show you external ear with the structure pinna canal tympanic membrane, middle ear ossicles, eustachian tube, inner ear organ of Corti, vestibule, article, semicircular canal, 3 canals ਹੁੰਦੀਆਂ ਨੇ। ਇਹਦੇ ਵਿੱਚ function ਕੀ ਹੈ external ear ਦਾ? it collect and transmit sound middle ear ਕੀ ਕਰਦਾ? amplify ਕਰਦਾ ਹੈ sound ਨੂੰ, and ਅਗਰ ਕੋਈ pressure ਜ਼ਿਆਦਾ ਆ then ਉਹਨੂੰ equalize ਕਰਦਾ ਹੈ। inner ear hearing ਚ help ਕਰਦਾ ਹੈ। what the vestibules are doing? vestibules balance ਕਰਦੇ ਨੇ, static equilibrium ਨੂੰ maintain ਕਰਕੇ ਰੱਖਦੇ ਨੇ। and the semicircular canal, this is also maintaining the balance। and most important ਜੋ ਕਿ ਇਸ ਚਾਰਟ ਦੇ ਵਿੱਚ ਲਿਖਿਆ ਹੋਇਆ ਹੈ diagrammatically sorry in the form of table, ਇਹ ਬੜੇ ਅੱਛੇ ਤਰੀਕੇ ਨਾਲ ਐਕਸਪਲੇਨ ਕੀਤਾ ਆ ਕਿ ਅਗਰ external ear ਦੇ ਵਿੱਚ ਕੋਈ issue ਹੈ then that issue will cause conductive hear loss and most importantly ear wax ਜਿਹੜੀ ਆ ਉਹ ਇੰਫੈਕਸ਼ਨ ਉਹਦਾ ਹੋ ਜਾਂਦਾ, ਕਲੈਕਸ਼ਨ ਹੋ ਜਾਂਦੀ ਜ਼ਿਆਦਾ। ਮਿਡਲ ਈਅਰ ਦੇ ਵਿੱਚ ਜ਼ਿਆਦਾਤਰ ਬੱਚਿਆਂ ਦੇ ਵਿੱਚ ਹੁੰਦਾ ਬਿਕੋਜ਼ ਆਫ ਔਸਟੇਸ਼ੀਅਨ ਟਿਊਬ ਦੀ ਸ਼ਾਰਟਨੈਸ ਕਰਕੇ ਓਟਾਈਟਿਸ ਮੀਡੀਆ ਦਾ ਰਿਸਕ ਜ਼ਿਆਦਾ ਹੁੰਦਾ। ਇਨਰ ਈਅਰ ਦੇ ਵਿੱਚ ਆਟੋਟੌਕਸਿਕ ਮੈਡੀਸਿਨਸ ਕਰਕੇ ਸੈਂਸਰੀ ਨਿਊਰਲ ਹੀਅਰਿੰਗ ਲਾਸ ਹੋ ਜਾਂਦਾ ਆ। ਵੈਸਟੀਬਿਊਲ ਦੇ ਡੈਮੇਜ ਹੋ ਜਾਣ ਤਾਂ ਡਿਜ਼ੀਨੈਸ ਹੁੰਦੀ ਆ, ਵਰਟੀਗੋ ਹੁੰਦੀ ਆ ਪੇਸ਼ੈਂਟ ਨੂੰ ਅਗਰ ਸੈਮੀ ਸਰਕੂਲਰ ਕੈਨਾਲਸ ਡੈਮੇਜ ਹੋ ਜਾਣ ਤਾਂ। ਐਂਡ ਅਗਰ ਅਸੀਂ ਕ੍ਰੇਨੀਅਲ ਨਰਵ 8th ਦੀ ਗੱਲ ਕਰੀਏ ਦੈਨ ਇਹਨਾਂ ਨੂੰ ਨਿਊਰੋ ਅਸੈਸਮੈਂਟ ਦੇ ਵਿੱਚ ਜਿਹੜਾ ਟੈਸਟ ਕੀਤਾ ਜਾਂਦਾ ਹੈ। ਇਹ ਮੈਂ ਆਪਣੀ ਜਿਹੜੀ ਮੇਰੇ ਨਰਵਸ ਸਿਸਟਮ ਦੀ ਵੀਡੀਓਜ਼ ਨੇ ਉਹਨਾਂ ਦੇ ਵਿੱਚ ਬੜੇ ਅੱਛੇ ਤਰੀਕੇ ਨਾਲ ਐਕਸਪਲੇਨ ਕੀਤਾ ਹੋਇਆ, ਤੁਸੀਂ ਉਹ ਦੇਖ ਸਕਦੇ ਹੋ। and most importantly clinical correlations and NCLEX style clinical correlations. Conductive hear loss, that means this is a problem in external or middle ear. Sensory neural hearing loss, problem in inner ear या किसे nerve ਦੀ ਕੋਈ problem ਹੋ ਜੇ ਤਾਂ ਉਸ time sensory neural hearing loss ਹੋ ਜਾਂਦਾ। Meniere's disease, if there is a endolymph then it will cause vertigo, tinnitus and hearing loss.
Rini and Weber's test, these two tests are very important, ਜਿਹੜੇ ਕਿ use ਕੀਤੇ ਜਾਂਦੇ ਨੇ to differentiate conductive versus sensory neural loss की Rini and Weber's test ਜਿਹੜੇ ਨੇ ਮੈਂ next video ਚ cover ਕਰਾਂਗੀ with the help of diagram I will explain ਕਿ ਕਿਸ ਤਰੀਕੇ ਨਾਲ ਇਹ ਟੈਸਟ ਪਰਫਾਰਮ ਕੀਤੇ ਜਾਂਦੇ ਨੇ ਮੋਸਟ ਇੰਪੋਰਟੈਂਟਲੀ ਤੁਹਾਨੂੰ ਇਹ ਪਤਾ ਹੋਣਾ ਚਾਹੀਦਾ ਕਿ ਇਹ ਦੋਨੋਂ ਟੈਸਟ ਜਿਹੜੇ ਨੇ ਇਹ ਇਸ ਲਈ ਕੀਤੇ ਜਾਂਦੇ ਆ ਕਿ ਕੰਡਕਟਿਵ ਲਾਸ ਆ ਕਿ sensory neural loss है I hope basics मैं clear ਕੀਤੇ ਨੇ ਤੁਹਾਨੂੰ ਸਮਝ ਆਏ ਹੋਣਗੇ